ਸਤਿ ਸ੍ਰੀ ਅਕਾਲ ਜੀ, ਰਾਮ ਰਾਮ, ਸਲਾਮ ਅਲੈਕੁਮ। ਮੈਂ ਤੁਹਾਡਾ ਆਪਣਾ ਮੱਟ ਸ਼ੇਰ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰੋ, ਸੰਘਰਸ਼ ਹਜੇ ਮੁੱਕਿਆ ਨਹੀਂ, ਸੰਘਰਸ਼ ਹਜੇ ਜਾਰੀ ਹੈ। ਜਿੰਨਾ ਤੀਕ ਉਹ ਤਿੰਨੋਂ ਕਾਲੇ ਵੇਲ ਰੱਦ ਨਹੀਂ ਹੁੰਦੇ, ਅਸੀਂ ਮੋਰਚਾ ਕਾਇਮ ਰੱਖਣਾ। ਮਜਬੂਰੀ ਹੁੰਦੀ ਹੈ, ਪੰਜਾਬ ਨੂੰ ਚਾਰ ਬੰਦੇ ਆਉਂਦੇ ਹਾਂ ਤਾਂ ਚਾਰ ਬੰਦੇ ਜਾਣੇ ਚਾਹੀਦੇ ਨੇ। ਠੀਕ ਹੈ, ਹੋ ਸਕਦਾ ਕਿ ਬਹੁਤ ਸਾਰੇ ਬੰਦੇ ਸੋਚਦੇ ਹੋਣ ਕਿ 26 ਜਨਵਰੀ ਹੋਊ, ਚਲੋ ਚੱਲੀਏ। ਨਹੀਂ, ਜਿੰਨਾ ਚਿਰ ਵਿੱਲ ਰੱਦ ਨਹੀਂ ਹੁੰਦੇ ਉਨਾ ਚਿਰ ਆਪਾਂ ਨੇ ਇਹ ਸੰਘਰਸ਼ ਕਾਇਮ ਰੱਖਣਾ, ਭਾਈਚਾਰਾ ਕਾਇਮ ਰੱਖਣਾ, ਏਕਤਾ ਕਾਇਮ ਰੱਖਣੀ ਹੈ। ਠੀਕ ਹੈ, ਕੋਈ ਹੁੱਲਰਬਾਜ਼ੀ ਨਹੀਂ ਮਚਾਉਣੀ। 35-35, 40-40 ਸਾਲ ਦਾ ਤਜਰਬਾ ਸਾਡੇ ਬਾਪੂ ਹੋਰਾਂ ਦਾ, ਜਥੇਬੰਦੀਆਂ ਦੇ ਆਗੂਆਂ ਦਾ, ਉਹਨਾਂ ਦੇ ਮੂੰਹ 'ਤੇ ਝੁੜੀਆਂ ਪੈ ਗਈਆਂ। ਛੋਟੇ ਹਾਥੀ 'ਤੇ ਜਾਂਦੇ ਹੁੰਦੇ ਸੀ ਉਹ, 3-3, 4-4 ਜਾਣੇ ਆਪਦੇ ਕੋਲੋਂ ਕਿਰਾਇਆ ਲਾ ਕੇ, ਤੇਲ ਪਾ ਕੇ। ਅੱਜ ਬਰਾਬਰ ਬੈਠੇ ਨੇ ਉਹਨਾਂ ਦੇ ਅਫਸਰਾਂ ਦੇ, ਜਵਾਬ ਸਵਾਲ ਕਰਦੇ ਨੇ, ਉਹਨਾਂ ਤੋਂ ਵੱਡਾ ਦਿਮਾਗ ਰੱਖਦੇ ਨੇ ਉਹ। ਬੜਾ ਸ਼ਾਂਤਮਈ ਮਾਹੌਲ ਉਹਨਾਂ ਨੇ ਬਣਾ ਕੇ ਰੱਖਿਆ, ਬੜੀ ਸੋਹਣੀ ਗਾਈਡਲਾਈਨ ਦਿੱਤੀ ਹੈ ਸਾਡੇ ਕਿਸਾਨ ਆਗੂਆਂ ਨੇ। ਜਿਵੇਂ ਉਹ ਕਹਿੰਦੇ ਨੇ ਆਪਾਂ ਉਵੇਂ ਚੱਲਣਾ। ਉਹਨਾਂ ਦਾ ਬਹੁਤ ਵੱਡਾ ਤਜਰਬਾ ਸਾਡੇ ਬਾਪੂ ਹੋਰਾਂ ਦਾ, 70-70 ਸਾਲ ਦੀ ਉਮਰ ਹੈ ਉਹਨਾਂ ਦੀ। 70 ਸਾਲ ਦਾ ਜਦੋਂ ਬਜ਼ੁਰਗ ਹੁੰਦਾ ਨਾ, ਆਪਾਂ ਕਹਿੰਦੇ ਹੁੰਦੇ ਕਿ ਇਹਨੂੰ ਟੈਨਸ਼ਨ ਨਾ ਦਿਓ ਯਾਰ, ਕਿਤੇ ਕੁਛ ਹੋ ਨਾ ਜਾਵੇ, ਕਿਉਂਕਿ ਬਿਰਧ ਉਮਰ ਹੈ ਇਹਦੀ। ਅਤੇ ਉਹ ਦੇਖ ਲਓ ਕਿਵੇਂ ਹੈਂਡਲ ਕਰਦੇ ਹੋਣਗੇ। ਉਹਨਾਂ ਨੇ ਸੰਘਰਸ਼ ਕਿੰਨਾ ਪਕਾਇਆ, ਅਤੇ ਪੱਕੇ ਹੋਏ ਸੰਘਰਸ਼ ਨੂੰ ਆਪਾਂ ਫੇਲ ਨਹੀਂ ਹੋਣ ਦੇਣਾ, ਹੁੱਲੜਬਾਜ਼ੀ ਨਹੀਂ ਮਚਾਉਣੀ। ਜਿਵੇਂ ਜਿਵੇਂ ਉਹ ਕਹਿੰਦੇ ਨੇ ਉਵੇਂ ਉਵੇਂ ਕਰੋ। ਮੈਨੂੰ ਪੂਰਾ ਯਕੀਨ ਹੈ ਕਿ ਇਹ ਜੰਗ ਜਿੱਤ ਕੇ ਜਾਵਾਂਗੇ, ਬਾਪੂ ਹੋਰਾਂ ਦੀ ਗਾਈਡਲਾਈਨ ਦੇ ਅਨੁਸਾਰ। ਠੀਕ ਹੈ, ਜਜ਼ਬਾਤ ਨਹੀਂ ਕੰਟਰੋਲ ਹੁੰਦੇ, ਜਜ਼ਬਾਤੀ ਹੋ ਕੇ ਤੁਸੀਂ ਗਏ ਹੋ। ਮੈਂ ਕੇਸਰੀ ਝੰਡੇ ਨੂੰ ਹਮੇਸ਼ਾ ਝੁੱਕ ਕੇ ਸਜਦਾ ਕਰਦਾ, ਕਿਉਂਕਿ ਮੈਂ ਇਹ ਵੀ ਲਿਖਿਆ ਸੀਗਾ ਕਿ ਭਾਵੇਂ ਜਾਤ ਦਾ ਮੁਸਲਮਾਨ ਮੱਟ ਵੀ, ਪਰ ਕਰਦਾ ਹੈ ਸਿਫਤ ਸਿੱਖ ਕੌਮ ਦੀ। ਕੌਣ ਆਖਦਾ ਕਿ ਕਰੋ ਨਾ ਤਰੱਕੀਆਂ, ਪਰ ਲਾਜ ਰੱਖੋ ਸਿੰਘੋ ਸਿੱਖ ਕੌਮ ਦੀ। ਭਾਵੇਂ ਜਾਤ ਦਾ ਮੁਸਲਮਾਨ ਮੱਟ ਬਈ, ਪਰ ਕਰਦਾ ਸਿਫਤ ਸਿੱਖ ਕੌਮ ਦੀ। ਕਦਾ ਲਿਖਣਾ ਅਤੇ ਗਾਉਣਾ ਸਿਰੋਂ ਵਾਲਿਆ, ਜਦੋਂ ਹੋਵੇ ਨਾ ਜ਼ਮੀਰ ਰਜਾ ਬੰਦ ਹੋਏ। ਸ਼ਿਮਲਾ ਤਾਂ ਸਾਰਿਆਂ ਨੇ ਘੁੰਮੇ, ਦੱਸੋ ਕੌਣ ਕੌਣ ਗਿਆ ਸਰਹੰਦ ਹੋਏ। ਸਰਹੰਦ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਪਈ ਹੈ, ਉਹ ਸ਼ਹੀਦੀ ਵਾਲੀ ਜਗ੍ਹਾ ਨੂੰ ਮੱਥਾ ਟੇਕ ਕੇ ਜ਼ੁਲਮਾਂ ਦੇ ਨਾਲ ਲੜਨਾ ਆਪਾਂ ਨੇ ਦਿੱਲੀ 'ਚ। ਅਤੇ ਉਹ ਵੀ ਜ਼ੁਲਮਾਂ ਦੇ ਖਿਲਾਫ ਲੜੇ ਸੀਗੇ, ਅਤੇ ਜ਼ੁਲਮਾਂ ਦੇ ਖਿਲਾਫ ਲੜਨਾ। ਅੱਜ ਜਿਹੜੀ ਇਹ ਲੜਾਈ ਹੈ, ਜਿਹੜਾ ਇਹ ਮੁੱਦਾ, ਇਹ ਕਿਸਾਨੀ ਮੁੱਦਾ, ਸਿਰਫ ਅਤੇ ਸਿਰਫ ਕਿਸਾਨੀ ਮੁੱਦਾ, ਜ਼ਮੀਨ ਦਾ ਰੌਲਾ ਇਹ। ਜ਼ਮੀਨ ਕਿਸੇ ਮੁਸਲਮਾਨ ਕੋਲ ਵੀ ਹੋ ਸਕਦੀ ਹੈ, ਉਹਨੂੰ ਜ਼ਿਮੀਂਦਾਰ ਕਿਹਾ ਜਾਂਦਾ ਜਿਹਦੇ ਕੋਲ ਜ਼ਮੀਨ ਹੁੰਦੀ ਹੈ। ਕਿਸੇ ਹਿੰਦੂ ਕੋਲ ਵੀ ਹੋ ਸਕਦੀ ਹੈ, ਉਹਦਾ ਵੀ ਰੌਲਾ ਹੈ, ਉਹਦੀ ਵੀ ਲੜਾਈ ਹੈ ਇਹ, ਅਤੇ ਜੱਟ ਦੀ ਵੀ ਲੜਾਈ ਹੈ ਇਹ। ਲੜਾਈ, ਇਹ ਮੁੱਦਾ ਸਿਰਫ ਅਤੇ ਸਿਰਫ ਕਿਸਾਨੀ ਮੁੱਦਾ ਹੈ, ਆਪਾਂ ਇਹਨੂੰ ਧਾਰਮਿਕ ਮੁੱਦਾ ਹਾਲੇ ਨਾ ਬਣਾਈਏ। ਭਰਾ ਬੰਨ ਕੇ, ਹੱਥ ਬੰਨ ਕੇ ਬੇਨਤੀ ਹੈ ਕਿ ਕੇਸਰੀ ਇਨਸਾਨ ਹਮੇਸ਼ਾ ਝੁਲਦੇ ਨੇ ਅਤੇ ਝੁਲਦੇ ਰਹਿਣਗੇ। ਮੈਂ ਝੁੱਕ ਕੇ ਸਜਦਾ ਕਰਦਾ ਕੇਸਰੀ ਨਿਸ਼ਾਨਾਂ ਨੂੰ। ਸਾਰੀਆਂ ਜਾਤਾਂ ਜ਼ਿੰਦਾਬਾਦ ਨੇ, ਹਿੰਦੂ ਜ਼ਿੰਦਾਬਾਦ, ਮੁਸਲਮਾਨ ਜ਼ਿੰਦਾਬਾਦ, ਸਿੱਖ ਜ਼ਿੰਦਾਬਾਦ, ਈਸਾਈ ਜ਼ਿੰਦਾਬਾਦ, ਕਿਸਾਨ ਜ਼ਿੰਦਾਬਾਦ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ ਰੱਖੀਏ। ਹੁੱਲੜਬਾਜ਼ੀ ਨਾਮ ਮਚਾਈਏ। ਦੀਪ ਸਿੱਧੂ ਗਿਆ ਹੈ ਨਾ ਉੱਥੇ, ਉਹਦਾ ਵੀ ਕਹਿਣ ਦਾ ਹੱਕ ਬਣਦਾ ਸੀਗਾ ਵੀ ਨਹੀਂ ਯਾਰ, ਕਿਸਾਨ ਅੱਗੋਂ ਨੇ ਮਨ੍ਹਾ ਕੀਤਾ, ਆਪਾਂ ਇੱਦਾਂ ਦਾ ਕੋਈ ਡਿਸਾਈਡ ਨਹੀਂ ਕੀਤਾ ਹੋਇਆ ਕਿ ਆਪਾਂ ਝੰਡਾ ਲਹਿਰਾਈਏ। ਚਲੋ ਜੇ ਲਹਿਰਾਉਣਾ ਸੀ ਤਿਰੰਗਾ ਲਹਿਰਾ ਦੇ, ਉਹ ਤੋਂ ਜਿਹੜਾ ਪੋਲ ਹੈ ਨਾ, ਜਿਹੜਾ ਉਹ ਤਿਰੰਗੇ ਲਈ ਬਣਿਆ ਹੋਇਆ। ਆਪਣੇ ਤਾਂ ਝੰਡੇ ਹਮੇਸ਼ਾ ਝੂਲਦੇ ਰਹਿਣਗੇ ਯਾਰ, ਆਪਣੇ ਧਰਮ ਸਥਾਨਾਂ 'ਤੇ, ਹੋਰ ਜਗ੍ਹਾ 'ਤੇ ਆਪਾਂ ਝੂਲਦੇ ਉਹ ਕਰਾਂਗੇ। ਆਪਾਂ ਕਾਨੂੰਨ ਨਹੀਂ ਤੋੜਨਾ, ਹੱਥ ਬੰਨ ਕੇ ਬੇਨਤੀ ਆ, ਭਰਾ ਬਣ ਕੇ ਕਾਨੂੰਨ ਨਹੀਂ ਤੋੜਨਾ, ਹੁਣ ਵੀ ਇਕੱਠੇ ਰਹਿਣਾ ਆਪਾਂ ਨੇ। ਹੁੱਲੜਬਾਜ਼ੀ ਨਹੀਂ ਮਚਾਉਣੀ, ਰੌਲਾ ਨਹੀਂ ਪਾਉਣਾ ਕਿ ਐਂ ਹੋ ਗਿਆ, ਫਲਾਨਾ ਹੋ ਗਿਆ। ਬਸ ਇਕੱਠੇ ਰਹਿਣਾ, ਸੰਘਰਸ਼ ਕਾਇਮ ਰੱਖਣਾ। ਹੱਥ ਬੰਨ ਕੇ ਬੇਨਤੀ ਹੈ ਕਿ ਭਾਈਚਾਰਾ ਬਣਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਕਿਸਾਨ, ਜੈ ਜਵਾਨ, ਭਾਰਤੀ ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜ਼ਿੰਦਾਬਾਦ। ਆਪਾਂ ਸਾਰੇ ਇੱਕ ਹੈ।